ਬਣ ਗੁਰੂ ਪਾਣੀ ਪਿਤਾ। ਇਹ ਦੋ ਘਰਾਂ ਦਾ ਪਾਣੀ ਪਰਮੇਸ਼ਰ ਵੱਲੋਂ ਦਿੱਤਾ ਹੋਇਆ, ਪ੍ਰਮਾਤਮਾ ਵੱਲੋਂ ਜਿੰਨੀ ਬਾਰਿਸ਼ ਪਈ ਆ, ਸਾਰੀ ਬਾਰਿਸ਼ ਹਾਰਵੈਸਟਿੰਗ ਰਾਹੀਂ ਆ ਲਓ ਜੀ, ਹਾਰਵੈਸਟਿੰਗ ਪੁਆਇੰਟ ਬਣਾਤਾ, ਵਾਟਰ ਹਾਰਵੈਸਟਿੰਗ। ਇਹ ਬਿਲਕੁਲ ਪਾਣੀ ਤਾਜ਼ਾ ਧਰਤੀ ਦੇ ਵਿੱਚ ਜਾ ਰਿਹਾ। ਦੇਖੋ ਕਿੰਨਾ ਸਾਫ਼ ਹੈ। ਬਣਾ ਕੇ ਉੱਪਰ ਜਾਲੀ ਲਗਾ ਦਿੱਤੀ ਹੈ। ਇੱਥੋਂ ਪਾਣੀ ਇਕੱਠਾ ਹੋ ਕੇ ਸਾਰਾ ਸਾਫ਼ ਪਾਣੀ ਘਰਾਂ ਦਾ ਧਰਤੀ ਦੇ ਵਿੱਚ ਆ ਰਿਹਾ। ਮੈਂ ਹੋਰ ਵੀ ਦੋਸਤਾਂ ਨੂੰ ਅਪੀਲ ਕਰਦਾ ਵੀ ਇਸ ਤਰ੍ਹਾਂ ਦੇ ਆਪਦੇ ਘਰਾਂ ਦੇ ਬਾਹਰ ਬਾਰਿਸ਼ ਦੇ ਪਾਣੀ ਨੂੰ ਆਪਾਂ ਸੇਫ ਕਰੀਏ ਤੇ ਇਸ ਕੁਦਰਤ ਦੇ ਵੱਲੋਂ ਦਿੱਤੇ ਹੋਏ ਇਸ ਜੀਵਨ ਦਾ ਆਪਣਾ ਜੀਵਨ ਸਫਲਾ ਕਰੀਏ ਤੇ ਇਸ ਮਹਾਨ ਕੰਮ ਨੂੰ ਨੇਪਰੇ ਚਾੜੋ। ਤੇ ਆਹ ਦੇਖੋ ਜੀ ਕਿੰਨਾ ਅੱਛਾ ਪਾਣੀ ਜਾ ਰਿਹਾ ਧਰਤੀ ਦੇ ਵਿੱਚ, ਬਿਲਕੁਲ ਸਾਫ਼ ਤੇ ਸ਼ੁੱਧ ਪਾਣੀ ਹੈ। ਇਹ ਮੈਂ ਖੁਦ ਤਿਆਰ ਕੀਤਾ, ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਦੀ ਬਖਸ਼ਿਸ਼ ਨਾਲ। This is my small message to our friends and society. Thank you.